ਉਹਨਾਂ ਨੂੰ ਪੁੱਛੋ, ਮੈਂ 15 ਦਿਨ ਹਰਿਮੰਦਰ ਸਾਹਿਬ ਪਰਿਕਰਮਾ 'ਚ ਬੈਠਾ ਰਿਹਾ ਅਤੇ ਤੁਸੀਂ ਦੱਸੋ ਜੀ, ਹਰਿਮੰਦਰ ਸਾਹਿਬ ਪਰਿਕਰਮਾ ਦੇ ਅੰਦਰ ਮੈਂ ਇਕੱਲਾ ਜਲ ਛਕਦਾ ਰਿਹਾ ਅਤੇ ਮਾੜਾ ਜਿਹਾ ਪ੍ਰਸ਼ਾਦ, ਉੱਥੇ ਕੋਈ ਨਸ਼ਾ ਕਰ ਸਕਦਾ ਹਰਿਮੰਦਰ ਸਾਹਿਬ ਪਰਿਕਰਮਾ ਦੇ ਅੰਦਰ ਜੀ? ਖੇੜੀ ਵਾਲੇ ਬਾਬੇ ਨੂੰ ਕੋਰਟ ਨੇ ਜੇਲ੍ਹ ਦੇ ਵਿੱਚ ਭੇਜ ਦਿੱਤਾ, ਸਹੁਰਿਆਂ ਦੇ ਨਾਲ ਇਸ ਦਾ ਪੰਗਾ ਪਿਆ ਔਰ ਦੋਵੇਂ ਧਿਰਾਂ ਦੇ ਵਿੱਚ ਤਾਬੜ ਤੋੜ ਗੋਲੀਆਂ ਚੱਲੀਆਂ। ਗੰਭੀਰ ਰੂਪ ਦੇ ਵਿੱਚ ਖੇੜੀ ਵਾਲਾ ਬਾਬਾ ਗੁਰਵਿੰਦਰ ਸਿੰਘ ਜ਼ਖਮੀ ਹੋਇਆ, ਜਿਸ ਨੂੰ ਚੰਡੀਗੜ੍ਹ ਦੇ ਸੈਕਟਰ 32 ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ। ਜਿਉਂ ਹੀ ਇਹਨਾਂ ਨੂੰ ਛੁੱਟੀ ਮਿਲੀ ਤਾਂ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ, ਕੋਰਟ ਦੇ ਵਿੱਚ ਪੇਸ਼ ਕੀਤਾ ਤਾਂ ਹੁਣ ਮਾਣਯੋਗ ਅਦਾਲਤ ਨੇ ਖੇੜੀ ਵਾਲੇ ਬਾਬੇ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਕ੍ਰੋਸ ਪਰਚਾ ਹੋਇਆ, ਸਹੁਰਿਆਂ ਨੇ ਖੇੜੀ ਵਾਲੇ ਬਾਬੇ ਤੇ ਗੰਭੀਰ ਇਲਜ਼ਾਮ ਲਾਏ ਨੇ ਤਾਂ ਦੂਜੇ ਬੰਨੇ ਗੁਰਵਿੰਦਰ ਸਿੰਘ ਜੋ ਕਿ ਖੇੜੀ ਵਾਲਾ ਬਾਬਾ, ਉਸਨੇ ਵੀ ਆਪਣੀ ਸੱਸ ਤੇ ਆਪਣੇ ਸਾਲੇ ਦੇ ਖਿਲਾਫ ਗੰਭੀਰ ਇਲਜ਼ਾਮ ਲਗਾਏ ਸੀ। ਤਾਂ ਪੁਲਿਸ ਦੇ ਵੱਲੋਂ ਖੇੜੀ ਵਾਲੇ ਬਾਬੇ ਨੂੰ ਹਿਰਾਸਤ ਵਿੱਚ ਲਿਆ ਗਿਆ, ਕੋਰਟ ਦੇ ਵਿੱਚ ਪੇਸ਼ ਕਰਕੇ ਹੁਣ ਖੇੜੀ ਵਾਲੇ ਬਾਬੇ ਨੂੰ ਜੇਲ੍ਹ ਦੇ ਵਿੱਚ ਭੇਜਿਆ ਗਿਆ ਹੈ। ਉਹਨਾਂ ਨੂੰ ਪੁੱਛੋ, ਮੈਂ 15 ਦਿਨ ਹਰਿਮੰਦਰ ਸਾਹਿਬ ਪਰਿਕਰਮਾ 'ਚ ਬੈਠਾ ਰਿਹਾ ਅਤੇ ਤੁਸੀਂ ਦੱਸੋ ਜੀ, ਹਰਿਮੰਦਰ ਸਾਹਿਬ ਪਰਿਕਰਮਾ ਦੇ ਅੰਦਰ ਮੈਂ ਇਕੱਲਾ ਜਲ ਛਕਦਾ ਰਿਹਾ ਅਤੇ ਮਾੜਾ ਜਿਹਾ ਪ੍ਰਸ਼ਾਦ, ਉੱਥੇ ਕੋਈ ਨਸ਼ਾ ਕਰ ਸਕਦਾ ਹਰਿਮੰਦਰ ਸਾਹਿਬ ਪਰਿਕਰਮਾ ਦੇ ਅੰਦਰ ਜੀ? ਉੱਥੋਂ ਬਾਅਦ 'ਚ ਮੈਂ ਉਹ ਚੀਜ਼ ਦੇ ਗਵਾਹ ਉੱਥੋਂ ਦੇ ਗ੍ਰੰਥੀ ਨੇ ਜੀ, ਉੱਥੇ ਜਾ ਕੇ ਮੈਂ ਆਪਣੀ ਘਰਵਾਲੀ ਨੂੰ ਫੋਨ ਕੀਤੇ ਜੀ ਵੀ ਤੂੰ ਆ ਜਾ, ਮੈਂ ਕਥਾ ਕਰ ਅੰਮ੍ਰਿਤ ਛਕ ਲੈਂਦੇ ਹਾਂ ਆਪਾਂ ਜੀ, ਆ ਜਾਓ ਆਪਾਂ ਅੰਮ੍ਰਿਤ ਛਕ ਲੈਂਦੇ ਹਾਂ। ਮੈਂ ਇਹ ਗੱਲ ਕਹੀ ਆ, ਉਹਦੇ ਹਰਿਮੰਦਰ ਸਾਹਿਬ ਅੰਮ੍ਰਿਤ ਛਕਣ ਨੂੰ ਤਿਆਰ ਸੀਗਾ ਜੀ, ਪਰ ਇਹਨਾਂ ਨੇ ਮੇਰੀ ਘਰਵਾਲੀ ਨੂੰ ਕਿਹਾ ਵੀ ਜੇ ਤੂੰ ਉੱਥੇ ਪਹੁੰਚ ਗਈ ਤਾਂ ਅਸੀਂ ਜ਼ਹਿਰ ਖਾ ਕੇ ਮਰ ਜਾਵਾਂਗੇ ਜੀ, ਤਾਂ ਹੀ ਮੇਰੀ ਘਰਵਾਲੀ ਨੂੰ ਇਹ ਕੈਮਰੇ 'ਤੇ ਲੈ ਕੇ ਆ ਰਹੇ ਜੀ। ਉਹ ਇਹਨਾਂ ਅਸੀਂ ਮੈਂ ਜਦੋਂ ਸਹੁਰੇ ਆਏ ਹਾਂ ਜੀ, 2500 ਰੁਪਇਆ ਬਿੱਲ ਬਣ ਗਿਆ ਜੀ, ਉਹ ਵੀ ਮੈਂ ਆਪ ਦਿੱਤਾ ਜੀ ਹੋਟਲ 'ਚ, ਚਾਵਲਾ ਹੋਟਲ 'ਚ 2500 ਰੁਪਇਆ। ਇਹ ਡਰਾਈਵਰ ਕਿੱਥੋਂ ਦੇ ਦੇਣਗੇ ਜੀ? ਇਹਨਾਂ ਨੂੰ ਇਹ ਸੀਗਾ ਜੀ, ਇਹਨਾਂ ਕੋਲ ਜ਼ਮੀਨ ਨਹੀਂ ਹੈਗੀ ਵੀ ਮੇਰੀ ਕੁੜੀ ਤੋਂ ਬਾਬੇ ਜਿਹੜੀ ਜ਼ਮੀਨ ਖਰੀਦੂਗਾ। ਕਿੰਨੇ ਸਮੇਂ ਪਹਿਲਾਂ ਦੀ ਗੱਲ ਹੈ ਇਹ? ਆਦੇ ਜੀ, ਆ ਹੁਣ ਮਹੀਨਾ ਪਹਿਲਾਂ ਮੈਂ ਹਰਿਮੰਦਰ ਸਾਹਿਬ ਗਿਆ ਸੀ ਸਪੈਸ਼ਲ ਜੀ। ਤੁਹਾਡੀ ਸੱਸ ਕਹਿੰਦੀ ਆ, ਤੁਸੀਂ ਕਹਿੰਦੇ ਹੋ ਵੀ ਆਮ ਵਿਆਹ ਕੀਤਾ ਸੀ, ਪਰ ਉਹ ਕਹਿੰਦੇ ਅਸੀਂ ਪੂਰਾ ਪ੍ਰਬੰਧ ਕੀਤਾ ਸੀ, 250-300 ਬੰਦੇ ਦਾ ਬਰਾਤ ਦਾ। ਨਾ ਜੀ, ਅਸੀਂ ਸਾਡਾ ਮੌਕੇ ਦੇ 70 ਬੰਦੇ ਲੈ ਕੇ। ਨਾ ਨਾ ਜੀ, ਸਾਰੇ ਬੰਦੇ ਨਾਲ ਸੀ ਜੀ, 20 ਤੋਂ ਵੱਧ ਬੰਦੇ ਨਹੀਂ ਸੀਗੇ ਜੀ। ਅੱਛਾ, ਸਾਡਾ ਜੀ ਵੱਧ ਤੋਂ ਵੱਧ 10-15 ਹਜ਼ਾਰ ਰੁਪਇਆ ਬਣਦਾ ਜੀ ਖਰਚਾ। ਮੈਡੀਕਲ ਠੀਕ ਹੋ ਜਾ ਤੁਹਾਡਾ, ਤੁਹਾਨੂੰ ਲੱਗਦਾ ਇਹ ਘੁੰਮਣ ਸਾਹਿਬ ਨਾਲ ਗੱਲ ਕਰ ਦਿਓ ਜੀ, ਵਕੀਲਾਂ ਨਾਲ ਉਹਨਾਂ ਕੋਲ ਪੁਲਿਸ ਕਸਟਡੀ 'ਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ, ਕੋਈ ਹਰਾਸਮੈਂਟ ਇਹਦੇ ਬਾਰੇ ਨਹੀਂ ਕੁਛ ਕਹਿ ਸਕਦਾ ਹਜੇ। ਬਾਕੀ ਜੀ ਤੁਸੀਂ ਇੱਕ ਜੀ ਜਿਹੜੀ ਸਭ ਤੋਂ ਮੇਨ ਗੱਲ ਆ ਜੀ, ਇਹ ਮੁੰਡੇ 'ਤੇ ਜਿਹੜਾ ਹਮਲਾ ਹੋਇਆ ਜੀ, ਉਹ ਜਿਹੜੀ CCTV ਵੀਡੀਓ ਤੁਸੀਂ ਦੇਖੀ ਆ, ਉਹ ਬਾਹਰਲੀ ਆ ਜੀ, ਅੰਦਰ ਇਹਦਾ ਸਿਰ ਪਾੜਿਆ ਗਿਆ, ਅੰਦਰ ਜਾ ਕੇ ਵੀਡੀਓ ਕਢਾਓ ਜੀ ਉਹ 'ਚੋਂ, ਆਪਣਾ ਹਸਪੀਟਲ ਦੇ ਅੰਦਰ ਐਮਰਜੈਂਸੀ ਦੇ ਜਦੋਂ ਇਹ ਅੰਦਰ ਗਿਆ ਜੀ, ਉੱਥੇ ਸਿਰ ਪਾੜਿਆ ਹੈਗਾ, ਅਤੇ ਮੇਰੀ ਘਰਵਾਲੀ ਤੋਂ ਇੰਟਰਵਿਊ ਲਓ ਜੀ, ਇਹਨਾਂ ਦਾ ਕੋਈ ਫਾਇਦਾ ਨਹੀਂ, ਤੁਸੀਂ ਬੋਲਦੇ ਨੇ।